ਜੀ ਬਿਸਮਿਲ੍ਲਾਹਿਰ-ਰਹਿਮਾਨਿਰ-ਰਹੀਮ, ਮੇਰਾ ਨਾਮ ਹੈ ਜੀ ਹਮਜ਼ਾ ਇਕਬਾਲ। ਤੁਸੀਂ ਦੇਖ ਰਹੇ ਹੋ ਹਯਾਤ ਡੇਰੀ ਐਂਡ ਐਗਰੀ ਫਾਰਮ। ਅੱਜ ਇੱਕ ਨਵੇਂ ਸੈਸ਼ਨ ਦੇ ਨਾਲ ਤੁਹਾਡੀ ਖਿਦਮਤ ਦੇ ਵਿੱਚ ਹਾਜ਼ਰ ਹਾਂ। ਜਿਸ ਤਰ੍ਹਾਂ ਕਿ ਅਸੀਂ ਲਾਸਟ ਵੀਡੀਓ ਦੇ ਵਿੱਚ ਦੇਖਿਆ ਸੀ ਕਿ ਸਾਡੀ ਇੱਕ ਗਾਂ ਸੀ ਏ ਪਲੱਸ ਗਰੁੱਪ ਦੀ, 33-40 ਲੀਟਰ ਦੁੱਧ ਦੇਣ ਵਾਲੀ ਗਾਂ ਸੀ। ਉਹਨੂੰ ਉਹਦੇ ਥਣਾਂ ਦੇ ਵਿੱਚੋਂ ਖੂਨ ਆਉਣਾ ਸ਼ੁਰੂ ਹੋ ਗਿਆ ਔਰ ਸਾਡੇ ਵਾਸਤੇ ਇੱਕ ਬੜਾ ਵੱਡਾ ਮਸਲਾ ਸੀ, ਕਿਉਂਕਿ ਇਸ ਤੋਂ ਪਿਛਲੇ 2 ਦਿਨ ਜਿਹੜੀਆਂ ਨੇ ਮੁਸਲਸਲ ਬਾਰਿਸ਼ਾਂ ਹੁੰਦੀਆਂ ਰਹੀਆਂ ਨੇ ਔਰ ਬਾਰਿਸ਼ਾਂ ਦੇ ਵਿੱਚ ਜਿਹੜਾ ਓਪਨ ਏਰੀਆ ਜਿੰਨਾ ਹੁੰਦਾ ਉਹ ਜ਼ਿਆਦਾ ਗਿੱਲਾ ਹੁੰਦਾ। ਜਿਸ ਤਰ੍ਹਾਂ ਕਿ ਤੁਹਾਨੂੰ ਦਿਖਾ ਸਕੇ ਮੇਰਾ ਕੈਮਰਾ ਮੈਨ, ਇਸ ਤਰ੍ਹਾਂ ਗਿੱਲਾ ਹੁੰਦਾ ਔਰ ਜਾਨਵਰ ਇੱਥੇ ਜ਼ਿਆਦਾ ਖੁਸ਼ ਹੋ ਕੇ ਬਹਿੰਦੇ ਨੇ ਔਰ ਇੱਥੇ ਬਹਿਣ ਦਾ ਇੱਕ ਸਭ ਤੋਂ ਵੱਡਾ ਨੁਕਸਾਨ ਇਹ ਹੁੰਦਾ ਕਿ ਜਾਨਵਰ ਨੂੰ ਜਿਹੜਾ ਨਾ ਉਹ ਮਸਟਾਈਟਸ ਦੇ ਜਿਹੜੇ ਚਾਂਸਸ ਨੇ ਉਹ ਵੱਧ ਜਾਂਦੇ ਨੇ ਔਰ ਜਿਹੜੇ ਬੈਕਟੀਰੀਆ ਇਹਦੇ ਵਿੱਚ ਨੇ ਉਹ ਥਣਾਂ ਦੇ ਵਿੱਚ ਇੰਟਰ ਹੋ ਜਾਂਦੇ ਨੇ ਔਰ ਮਸਟਾਈਟਸ ਦਾ ਸਬਬ ਬਣਦੇ ਨੇ। ਔਰ ਅਸੀਂ ਹੁਣ ਇਹਦਾ ਜਿਹੜਾ ਇੱਕ ਹੱਲ ਕਰਦੇ ਹੁੰਦੇ ਹਾਂ ਆਪਣੇ ਕੋਲ, ਬੜਾ ਸਸਤਾ ਤੇ ਬੜਾ ਅੱਛਾ ਹੱਲ। ਅਸੀਂ ਸਾਡੇ ਕੋਲ ਜਿੰਨੇ ਮਿਲਕਿੰਗ ਦੇ ਜਾਨਵਰ ਨੇ ਅਸੀਂ ਸਭ ਦਾ ਇੱਕ ਸਰਫ ਟੈਸਟ ਕਰ ਲੈਂਦੇ ਹੁੰਦੇ ਹਾਂ ਤਾਂ ਕਿ ਸਾਨੂੰ ਪਹਿਲਾਂ ਹੀ ਪਤਾ ਚੱਲ ਜਾਏ ਕਿ ਅਗਰ ਕਿਸੇ ਜਾਨਵਰ ਨੂੰ ਮਸਟਾਈਟਸ ਹੋ ਰਿਹਾ ਔਰ ਅਸੀਂ ਉਹਨੂੰ ਟਾਈਮ ਨਾਲ ਫੜ ਕੇ ਉਹਨੂੰ ਟਾਈਮ ਨਾਲ ਉਹਦਾ ਟ੍ਰੀਟਮੈਂਟ ਕਰ ਲਈਏ ਤਾਂ ਕਿ ਉਹ ਮਜ਼ੀਦ ਜਿਹੜਾ ਨਾ ਉਹ ਬਿਮਾਰੀ ਦੀ ਤਰਫ ਨਾ ਜਾਏ ਔਰ ਜਾਨਵਰ ਜਿਹੜੇ ਨੇ ਸਾਡੇ ਰਿਕਵਰ ਰਹਿ। ਸੋ ਉਹਦੇ ਵਾਸਤੇ ਅਸੀਂ ਇੱਕ CMT ਟੈਸਟ ਹੁੰਦਾ, ਅਸਲ ਤੇ ਬੇਸਿਕ ਟੈਸਟ ਹੈ CMT। CMT ਟੈਸਟ ਹੁੰਦਾ, ਕੈਲੀਫੋਰਨੀਆ ਮਸਟਾਈਟਸ ਟੈਸਟ ਕਹਿੰਦੇ ਨੇ ਇਹਨੂੰ। ਉਹ ਕਿੱਟ ਬੜੀ ਮਹਿੰਗੀ ਮਿਲਦੀ ਹੈ, ਉਹ ਮੇਰਾ ਖਿਆਲ ਹੈ ਕਿ 40-50 ਜਾਨਵਰਾਂ ਦਾ ਅਗਰ ਤੁਸੀਂ ਟੈਸਟ ਕਰਨਾ ਹੋਵੇ ਤੇ ਉਹ 15-20 ਹਜ਼ਾਰ ਰੁਪਇਆ ਲਾਣਾ ਪੈਂਦਾ ਤੁਹਾਨੂੰ। ਲੇਕਿਨ ਉਹਦਾ ਅਸੀਂ ਪਾਕਿਸਤਾਨੀਆਂ ਨੇ ਇੱਕ ਸਸਤਾ ਹੱਲ ਕੱਢਿਆ ਹੋਇਆ ਤੇ ਉਹਨੂੰ ਕਹਿੰਦੇ ਨੇ ਸਰਫ ਟੈਸਟ। ਕੰਮ ਅਸੀਂ ਉਹੀ ਕਰਦੇ ਹਾਂ, ਲੇਕਿਨ ਅਸੀਂ ਉਹ ਜਿਹੜਾ ਉਹਦਾ ਲਿਕੁਇਡ ਹੈ ਉਹ ਕੈਲੀਫੋਰਨੀਆ ਮਸਟਾਈਟਸ ਕਿੱਟ ਦੀ ਬਜਾਏ ਅਸੀਂ ਉਹ ਆਪਣੇ ਸਰਫ ਦੇ ਨਾਲ ਉਹਦਾ ਮਹਿਲੂਲ ਬਣਾ ਲੈਂਦੇ ਹਾਂ ਔਰ ਕਿੰਨਾ ਸਰਫ ਪਾਉਂਦੇ ਹਾਂ, ਕਿੰਨਾ ਪਾਣੀ ਪਾ ਕੇ ਉਹਦਾ ਮਹਿਲੂਲ ਬਣਾਉਂਦੇ ਹਾਂ ਔਰ ਕਿਸ ਤਰ੍ਹਾਂ ਚੈੱਕ ਕਰਦੇ ਹਾਂ। ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਉਂਦੇ ਹਾਂ। ਮਿਲਕਿੰਗ ਸਟਾਰਟ ਹੋਣ ਲੱਗੀ ਹੈ ਬਿਲਕੁਲ। ਅੱਛਾ ਜੀ, 1 ਲੀਟਰ ਵਾਲਾ ਮੱਗਾ, ਇਹਦੇ ਵਿੱਚ ਅਸੀਂ 1.25 ਲੀਟਰ ਪਾਣੀ ਪਾਇਆ ਔਰ ਇੱਕ ਜਿਹੜਾ 10 ਰੁਪਏ ਵਾਲਾ ਸਰਫ ਦਾ ਪੈਕਟ ਹੈ ਉਹ ਅਸੀਂ ਸਾਰਾ ਇਹਦੇ ਵਿੱਚ ਪਾ ਕੇ ਔਰ ਇਹਦਾ ਮਹਿਲੂਲ ਬਣਾ ਲਿੱਤਾ ਹੋਇਆ। ਅਸਲ ਤਰੀਕਾਕਾਰ ਤੇ ਇਹਦਾ ਇਹ ਹੈ ਕਿ ਅਸੀਂ ਇੱਕ ਸਾਡੇ ਕੋਲ ਟ੍ਰੇ ਹੈ 4 ਥਣਾਂ ਵਾਲੀ, ਅਜਿਊਮ ਅਸੀਂ ਇਹਨੂੰ ਇਹ ਕਰਦੇ ਹਾਂ ਕਿ ਅਸੀਂ ਇੰਝ ਖੜੇ ਹੋਏ ਹਾਂ, ਇਹ 4 ਥਣ ਨੇ, ਹਰ ਥਣ ਦਾ ਅਸੀਂ ਥੋੜ੍ਹਾ ਥੋੜ੍ਹਾ 2-3 ਦਿਨ ਕਤਰੇ ਜਿਹੜੇ ਨੇ ਉਹਦੇ ਵਿੱਚ ਦੁੱਧ ਲੈਣੇ ਨੇ ਔਰ ਇਹਦੇ ਵਿੱਚ 10 ml ਜਿਹੜਾ ਨਾ ਉਹ ਇਹਦਾ ਸਲੂਸ਼ਨ ਪਾਉਣਾ ਇਸ ਸਿਰਿੰਜ ਦੇ ਨਾਲ, ਕਿਉਂਕਿ ਸਾਡੇ ਕੋਲ ਜਾਨਵਰ ਜ਼ਿਆਦਾ ਨੇ ਔਰ ਅਸੀਂ ਅਗਰ 10 ml ਮਿਣ-ਮਿਣ ਕੇ ਪਾਉਂਦੇ ਰਵਾਂਗੇ ਤਾਂ ਅਗਰ ਟਾਈਮ ਜਿਹੜਾ ਨਾ ਬਹੁਤ ਜ਼ਿਆਦਾ ਲੱਗੇਗਾ, ਅਸੀਂ ਸਿਰਿੰਜ ਦਾ ਇਸਤੇਮਾਲ ਬਿਲਕੁਲ ਨਹੀਂ ਕਰਾਂਗੇ। ਅਸੀਂ ਆਪਣੇ ਇਹਤਿਆਤਨ ਆਪਣੇ ਤੌਰ ਤੇ ਅੰਦਾਜ਼ਨ ਜਿਹੜਾ ਨਾ ਕੋਈ 10-10 ml ਜਿਹੜਾ ਨਾ ਮਹਿਲੂਲ ਇਹਨਾਂ ਦੇ ਵਿੱਚ ਪਾ ਕੇ ਤੇ ਅਸੀਂ ਜਿਹੜਾ ਦੁੱਧ ਦਾ ਇਹਦੇ ਵਿੱਚ ਸੈਂਪਲ ਹੈ ਉਹ ਪਾਵਾਂਗੇ ਔਰ ਉਹਨੂੰ ਇਸ ਤਰ੍ਹਾਂ ਕਰਕੇ ਮਿਕਸ ਕਰਾਂਗੇ। ਮਤਲਬ ਜੋ ਵੀ ਤਰੀਕਾਕਾਰ ਅਸੀਂ ਤੁਹਾਡੇ ਸਾਹਮਣੇ ਕਰਦੇ ਹਾਂ ਉਹ ਤੁਹਾਨੂੰ ਦੱਸਦੇ ਹਾਂ ਔਰ ਮੇਰਾ ਖਿਆਲ ਹੈ ਕਿ ਹਰ ਬੰਦੇ ਨੂੰ ਆਪਣੇ ਬਾਰਿਸ਼ਾਂ ਦੇ ਸੀਜ਼ਨ ਤੋਂ ਬਾਅਦ ਫੌਰਨ ਕਰ ਲੈਣਾ ਚਾਹੀਦਾ ਤਾਂ ਕਿ ਜਦੋਂ ਬਾਰਿਸ਼ ਹੋਵੇ ਉਦੋਂ ਕਰ ਲੈਣਾ ਚਾਹੀਦਾ ਤਾਂ ਕਿ ਜਾਨਵਰਾਂ ਨੂੰ ਜਿਹੜਾ ਨਾ ਉਹ ਸਾੜੂ ਤੋਂ ਬਚਾਇਆ ਜਾ ਸਕੇ ਔਰ ਜਿਹੜੀਆਂ ਥਣਾਂ ਦੇ ਵਿੱਚ ਨਾੜਾਂ ਵਗੈਰਾ ਬਣ ਜਾਂਦੀਆਂ ਨੇ, ਥਣ ਮਰ ਜਾਂਦੇ ਨੇ, ਉਹਦੇ ਤੋਂ ਵੀ ਜਾਨਵਰਾਂ ਨੂੰ ਬਚਾਇਆ ਜਾ ਸਕਦਾ ਇਹਦੇ ਨਾਲ। ਨੇੜੇ ਕਰੀ ਜਰਾ। ਅੱਛਾ ਜੀ, ਸਾਡੇ ਕੋਲ ਆਲਰੇਡੀ ਉਹ ਹੀ ਜਾਨਵਰ ਆ ਗਿਆ ਹੋਇਆ ਜਿਹਦੀ ਲਾਸਟ ਅਸੀਂ ਵੀਡੀਓ ਬਣਾਈ ਸੀ। ਇਹਦਾ ਥਣ ਜਿਹੜਾ ਨਾ ਉਹ ਅੱਗੇ ਨਾਲੋਂ ਦੇਖਦੇ ਹਾਂ ਕਿਸ ਹਾਲਤ ਤੇ ਆ, ਅੱਗੇ ਨਾਲੋਂ ਕਾਫੀ ਬਿਹਤਰ ਹੋ ਗਿਆ। ਅਸੀਂ ਇਹਦਾ ਜਿਹੜਾ ਟ੍ਰੀਟਮੈਂਟ ਕੀਤਾ ਸੀ
ਹੁਣ ਇਹਦੇ ਵਿੱਚ ਜਿਹੜਾ ਨਾ ਉਹ ਮਿਕਸ ਆ ਰਿਹਾ ਹਲਕਾ ਜਿਹਾ, ਜਿਹੜਾ ਦੋਧੀਆਪਨ ਵੀ ਆ ਰਿਹਾ। ਤੇ ਤੂੰ ਇਧਰਲੀ ਸਾਈਡ ਤੇ ਆ, ਹਲਕਾ ਜਿਹਾ ਦੋਧਾ ਦੋਧੀਆ ਵੀ ਆ ਰਿਹਾ, ਔਰ ਜਿਹੜਾ ਬਲੱਡ ਹੈ ਉਹ ਮੇਰਾ ਖਿਆਲ ਹੈ ਬਿਲਕੁਲ 70-80% ਜਿਹੜਾ ਇਹਨਾਂ ਵਿੱਚ ਬਲੱਡ ਉਹ ਘੱਟ ਗਿਆ। ਹੁਣ ਇਹਦਾ ਫਿਰ ਅਸੀਂ ਅੱਛੇ ਤਰੀਕੇ ਦੇ ਨਾਲ ਇਹਦਾ ਥਣ ਜਿਹੜਾ ਉਹਨੂੰ ਵਾਸ਼ ਕਰਾਂਗੇ, ਅੰਦਰੋਂ ਕਲੀਨ ਕਰਾਂਗੇ, ਤਾਂ ਕਿ ਇਹਦਾ ਜਿਹੜਾ ਇਹਦਾ ਮਤਲਬ ਹੈ ਕਿ ਅਸੀਂ ਜਿਹੜਾ ਟ੍ਰੀਟਮੈਂਟ ਕੀਤਾ ਔਰ ਜਿਹੜਾ ਅਸੀਂ ਇਹਦਾ ਇਹਨੂੰ ਥਣ ਖਾਲੀ ਕਰਨ ਵਾਲਾ ਅਸੀਂ ਉਹ ਕੀਤਾ, ਉਹ ਬੜਾ ਸਾਡਾ ਕਾਮਯਾਬ ਹੋਇਆ। ਤੇ ਇਹ ਅਸੀਂ ਇਹਨੂੰ ਖਾਲੀ ਕਰ ਦਿੰਦੇ ਹਾਂ ਹੁਣ ਥਣ ਨੂੰ ਸਾਰੇ ਨੂੰ, ਔਰ ਦੂਸਰੇ ਨੰਬਰ 'ਤੇ ਅਸੀਂ ਉਹਨੇ ਦਾ ਜਿਹੜਾ ਦੂਸਰੇ ਥਣਾਂ ਦਾ ਉਹ ਚੈੱਕ ਕਰਦੇ ਹਾਂ ਕਿ ਕੀ ਇਹਦਾ ਹਿਸਾਬ ਕਿਤਾਬ। ਅੱਛਾ ਜੀ, ਇਹ ਚਾਰ ਥਣ ਨੇ ਸਾਡੇ ਆਲਰੇਡੀ ਖਰਾਬ, ਇਹਦਾ ਅਸੀਂ ਨਹੀਂ ਚੈੱਕ ਕਰਾਂਗੇ। ਇਸ ਪੋਰਸ਼ਨ ਦੇ ਵਿੱਚ ਅਸੀਂ ਜਿਹੜਾ ਪਿਛਲਾ 26 ਸਾਈਡ ਵਾਲਾ ਥਣ ਹੈ ਉਹਦੀਆਂ ਉਹਦਾ ਕੋਈ 10-15 ml ਦੁੱਧ ਲਵਾਂਗੇ। ਇਸ ਪੋਰਸ਼ਨ ਦੇ ਵਿੱਚ ਅਸੀਂ ਸੱਜੀ ਸਾਈਡ ਦਾ ਲਵਾਂਗੇ, ਔਰ ਇਹਦੇ ਵਿੱਚ ਅਸੀਂ ਸੱਜੀ ਸਾਈਡ ਦਾ ਅੱਗੇ ਵਾਲਾ ਥਣ ਦਾ ਲਵਾਂਗੇ। ਇੱਕ ਥਣ ਸਾਨੂੰ ਪਤਾ ਆਲਰੇਡੀ ਖਰਾਬ ਹੈ, ਅਸੀਂ ਇਹ ਅਸੀਂ ਇਹਦੀ ਇੱਕ ਉਹਦਾ ਟੀਕਾ ਅਸੀਂ ਭਰ ਕੇ ਰੱਖ ਲਿਆ ਹੋਇਆ ਆਪਣੇ ਕੋਲ, ਔਰ ਇਹਦੇ ਵਿੱਚ ਅਸੀਂ ਅੰਦਾਜ਼ਨ ਥੋੜ੍ਹਾ ਥੋੜ੍ਹਾ ਜਿਹੜਾ ਨਾ ਉਹ ਪਾਉਂਦੇ ਰਵਾਂਗੇ, ਤਾਂ ਕਿ ਔਰ ਉਹਨੂੰ ਇਸ ਤਰ੍ਹਾਂ ਕਰਕੇ ਮਿਕਸ ਕਰਾਂਗੇ। ਇਹਦਾ ਮਤਲਬ ਹੈ ਅਗਰ ਤੇ ਇਹਦੇ 'ਚ ਕੋਈ ਫੁਟਕੜੀਆਂ ਬਣ ਗਈਆਂ ਤਾਂ ਫਿਰ ਇਹਦਾ ਮਤਲਬ ਹੈ ਕਿ ਇਹਨੂੰ ਮਸਟਾਈਟਸ ਹੋ ਰਿਹਾ, ਅਗਰ ਫੁਟਕੜੀਆਂ ਨਹੀਂ ਬਣੀਆਂ ਤਾਂ ਫਿਰ ਇਹਦਾ ਮਤਲਬ ਹੈ ਕਿ ਥਣ ਬਿਲਕੁਲ ਠੀਕ ਨੇ, ਔਰ ਇਹਨਾਂ ਤਿੰਨਾਂ ਦੇ ਵਿੱਚ ਕੋਈ ਫੁਟਕੜੀ ਨਹੀਂ ਬਣੀ, ਥਣ ਬਿਲਕੁਲ ਠੀਕ ਨੇ। ਔਰ ਇਹ ਹੁਣ ਅਸੀਂ ਖਰਾਬ ਥਣ ਦਾ ਵੀ ਟੈਸਟ ਕਰਕੇ ਦੇਖ ਲੈਂਦੇ ਹਾਂ। ਇਹ ਆਲਰੇਡੀ ਖਰਾਬ ਹੈ ਤੇ ਪਤਾ ਲੱਗ ਰਿਹਾ ਨਾ, ਲੇਕਿਨ ਇਹ ਅਗਰ ਨਾ ਵੀ ਪਤਾ ਲੱਗਦਾ ਅਸੀਂ ਇਹਦੇ ਵਿੱਚ ਅਗਰ ਸਾੜੂ ਹੁੰਦਾ ਕਿਧਰੇ ਤੇ ਉੱਥੋਂ ਵੀ ਇਹ ਪਤਾ ਲੱਗ ਜਾਣਾ। ਇਹ ਤੇ ਨਜ਼ਰ ਆ ਰਿਹਾ ਨਾ ਕਿ ਇਹਦੇ ਵੈਸੇ ਹੀ ਖਰਾਬ ਹੈ। ਇਸੇ ਤਰ੍ਹਾਂ ਸੇਮ ਅਸੀਂ ਅਗਲੇ ਜਾਨਵਰ ਦਾ ਵੀ ਕਰਦੇ ਹਾਂ। ਚਲੋ ਕਰੋ ਤੁਸੀਂ ਸ਼ੁਰੂ ਕਰ। ਇਹਦੇ ਚਾਰੋ ਥਣ ਬਿਲਕੁਲ ਠੀਕ ਨੇ। ਹੁਣ ਅਸੀਂ ਅਗਰ ਕਿਸੇ ਜਾਨਵਰ ਦਾ ਉਹਦੇ ਵਿੱਚ ਆਏਗਾ ਫਿਰ ਉਹ ਤੁਹਾਨੂੰ ਦਿਖਾਉਂਦੇ ਹਾਂ। ਇਹ ਤਰੀਕਾਕਾਰ ਵੀ ਜਿਹਦੇ ਨਾਲ ਅਸੀਂ ਆਪਣੇ ਜਾਨਵਰਾਂ ਦਾ ਜਿਹੜਾ ਨਾ ਉਹ ਸਰਫ ਟੈਸਟ ਕਰਦੇ ਹਾਂ। ਵੈਸੇ ਤਾਂ ਅਸੀਂ ਇਹ ਜਿਹੜਾ ਮੌਨਸੂਨ ਦੇ ਮਹੀਨਿਆਂ ਦੇ ਜਦੋਂ ਬਾਰਿਸ਼ਾਂ ਜ਼ਿਆਦਾ ਹੋ ਰਹੀਆਂ ਹੁੰਦੀਆਂ ਨੇ ਅਸੀਂ ਉਦੋਂ ਪ੍ਰੋਟੋਕੋਲ ਰੱਖਿਆ ਹੁੰਦਾ ਆਪਣਾ ਕਿ ਅਸੀਂ ਇਹਨੂੰ ਹਫ਼ਤੇ 'ਚ ਇੱਕ ਦਫ਼ਾ ਲਾਜ਼ਮੀ ਇਹ ਕਰਦੇ ਹਾਂ, ਲੇਕਿਨ ਨੋਰਮਲ ਦਿਨਾਂ ਦੇ ਵਿੱਚ ਜਦੋਂ ਜ਼ਿਆਦਾ ਬਾਰਿਸ਼ਾਂ ਹੁੰਦੀਆਂ ਨੇ ਫਿਰ ਹੀ ਅਸੀਂ ਕਰਦੇ ਹਾਂ, ਅਦਰਵਾਈਜ਼ ਅਸੀਂ ਇਹ ਜਿਹੜਾ ਨਾ ਉਹ ਨਹੀਂ ਕਰਦੇ। ਅੱਛਾ ਜੀ, ਇੱਕ ਸਾਡੇ ਕੋਲ ਜਿਹੜੀ ਚੋਲਸਤਾਨੀ ਗਾਂ ਹੈ ਏ ਗਰੁੱਪ ਦੇ ਵਿੱਚ, ਅਸੀਂ ਇਹਦਾ ਟੈਸਟ ਲਾਇਆ ਹੁਣ, ਔਰ ਇਹਦੇ 'ਚ ਸਾਨੂੰ ਜਿਹੜਾ ਨਾ ਉਹ ਪਿਛਲੇ ਖੱਬੇ ਥਣ ਦੇ ਵਿੱਚੋਂ ਇਹ ਛੱਡੀਆਂ ਜਿਹੀਆਂ ਬਣੀਆਂ ਨੇ ਤੁਸੀਂ ਜਦੋਂ ਲਿਕੁਡ ਪਾਇਆ ਇਹਦੇ ਵਿੱਚ, ਔਰ ਇਹਦਾ ਮਤਲਬ ਹੈ ਕਿ ਇਸ ਥਣ ਦੇ ਵਿੱਚ ਅੱਗੋਂ ਮਸਟਾਈਟਸ ਜਿਹੜਾ ਨਾ ਉਹ ਆਉਣ ਵਾਲਾ। ਇੰਦਰ ਹਾਰਡ ਕੱਢੀ ਬਾਹਰ
ਇਹ ਦੇਖੋ ਜੀ, ਇਹ ਇਹਦਾ ਮਤਲਬ ਹੈ ਕਿ ਇਹਨੂੰ ਅਗਰ ਅਸੀਂ ਹੁਣ ਇਹਨੂੰ ਇਹਦਾ ਨਾ ਟ੍ਰੀਟਮੈਂਟ ਕੀਤਾ ਤੇ ਇਹਨੇ ਅੱਗੋਂ 1-2-4 ਦਿਨਾਂ ਦੇ ਵਿੱਚ ਇਹਨੇ ਮਸਟਾਈਟਿਸ ਦੇ ਵਿੱਚ ਆ ਜਾਣਾ, ਔਰ ਇਹਨੂੰ ਅਸੀਂ ਹੁਣ ਫੜ ਲਿਆ ਤਾਂ ਹੁਣ ਹੀ ਅਸੀਂ ਟ੍ਰੀਟਮੈਂਟ ਕਰਦੇ ਹਾਂ, ਕਿਉਂਕਿ ਸਾਨੂੰ ਇਹ ਸਭ ਤੋਂ ਜ਼ਿਆਦਾ ਫਾਰਮ 'ਤੇ ਫਾਇਦਾ ਦੇਣ ਵਾਲੀ ਗਾਂ ਹੈ। ਸਭ ਤੋਂ ਜ਼ਿਆਦਾ ਜਿਹੜਾ ਫਾਇਦਾ ਨਾ ਦਿੰਦੀ ਹੋਈ ਗਾਂ ਹੈ, ਫੁਟਕੜੀਆਂ ਬਣ ਗਈਆਂ ਨੇ ਇਹਦੇ ਦੋਧੀਆਂ, ਅਤੇ ਇਹ ਬੇਸਿਕਲੀ ਅਸੀਂ ਚੈੱਕ ਕਰਨ ਦਾ ਸਾਡਾ ਦਾ ਵੀ ਮਕਸਦ ਇਹੀ ਸੀ ਕਿ ਅਸੀਂ ਚੈੱਕ ਕਰ ਲਈਏ ਕਿ ਕਿਹੜੀ ਗਾਂ ਨੂੰ ਅਗਰ ਕਿਸੇ ਨੂੰ ਮਸਲਾ ਹੈ ਤਾਂ ਅਸੀਂ ਉਹਨੂੰ ਫੌਰਨ ਫੜ ਕੇ ਔਰ ਉਹਨੂੰ। ਔਰ ਇਹ ਮਜ਼ੇ ਦੀ ਗੱਲ ਹੈ ਕਿ ਜਿਹੜੀ ਜਗ੍ਹਾ ਅੱਗੇ ਅਸੀਂ ਦਿਖਾਈ ਹੈ ਗਿੱਲੀ, ਇਹ ਜਾਨਵਰ ਬਹਿੰਦੀ ਵੀ ਉੱਥੇ, ਗਾਂ ਬਹਿੰਦੀ ਵੀ ਉੱਥੇ ਹੀ ਹੈ, ਉਹ ਇਹ ਗਰੁੱਪ ਦਾ ਓਪਨ ਏਰੀਆ ਇਹ ਗਰੁੱਪ ਦਾ, ਔਰ ਇਹ ਉੱਥੇ ਹੀ ਬਹਿੰਦੀ ਹੈ, ਉਹਨੂੰ ਹੀ ਮਸਟਾਈਟਿਸ ਨਿਕਲਿਆ ਇਹ, ਅਤੇ ਇਹਦਾ ਹੁਣ ਅਸੀਂ ਇਹਦਾ ਥੋੜ੍ਹਾ ਜਿਹਾ ਕੋਈ ਹਲਕਾ ਜਿਹਾ ਇਲਾਜ ਕਰਦੇ ਹਾਂ, ਔਰ ਇਹਨੂੰ ਸ਼ਾਮ ਨੂੰ ਫਿਰ ਮਜ਼ੀਦ ਦੁਬਾਰਾ ਚੈੱਕ ਕਰਾਂਗੇ ਕਿ ਇਹ ਰਿਕਵਰ ਹੋਈ ਹੈ ਜਾਂ ਨਹੀਂ ਹੋਈ। ਇਸੇ ਤਰ੍ਹਾਂ ਹੀ ਅਸੀਂ ਆਪਣੇ ਸਾਰੇ ਜਾਨਵਰਾਂ ਦਾ ਜਿਹੜਾ ਟੈਸਟ ਹੈ ਉਹ ਕਰ ਲਿਆ ਹੋਇਆ, ਔਰ ਇੱਕੋ ਹੀ ਜਾਨਵਰ ਸਾਡੇ ਕੋਲ, ਦੋ ਤਾਂ ਆਲਰੇਡੀ ਸਾਡੇ ਕੋਲ ਚੱਲ ਰਹੇ ਸੀ ਕੇਸ ਇਹਦੇ ਮਸਟਾਈਟਿਸ ਦੇ, ਤੀਸਰਾ ਹੁਣ ਇਹ ਜਿਹੜਾ ਹਜੇ ਮਤਲਬ ਸ਼ੋਅ ਹੋਇਆ ਨਹੀਂ ਹੈ, ਲੇਕਿਨ ਇਹ ਅਜੇ ਅਰਲੀ ਸਟੇਜ 'ਤੇ ਆ, ਅਸੀਂ ਇਹਨੂੰ ਹੁਣੇ ਹੀ ਜਿਹੜਾ ਨਾ ਉਹ ਕਵਰ ਕਰ ਸਕਦੇ ਹਾਂ।